ਇਹ ਕਰਮਾਂ ਦਾ ਫਲ ਤੈਨੂੰ ਭੁਗਤਣਾ ਪਊਗਾ। ਮੈਨੂੰ ਹੁਕਮ ਹੋਇਆ ਇਹ ਕਰਮ ਦਾ ਫਲ ਜਦੋਂ ਮੈਂ ਮਰ ਕੇ, ਹੁਣ ਅੱਜ ਦੇ ਲੋਕ ਤਾਂ ਮੰਨਦੇ ਹੀ ਨਹੀਂ, ਬੋਲੋ ਸਤਨਾਮ, ਕਹਿੰਦੇ ਹੁੰਦਾ ਹੀ ਨਹੀਂ ਕੁਛ ਹੈਗਾ, ਨਾ ਕੋਈ ਧਰਮ ਰਾਜ ਨੇ, ਨਾ ਕਰਮ ਦਾ ਹਿਸਾਬ ਕਿਤਾਬ ਹੀ ਨਹੀਂ ਹੈ। ਬਾਣੀ ਕਹਿੰਦੀ ਹੈ ਕਿਤੇ, ਬੋਲੋ ਸਤਨਾਮ, ਬਾਣੀ ਤਾਂ ਕਹਿੰਦੀ ਜਿਹਾ ਬੀਜੈ ਸੋ ਲਾਉਣਾ, ਕਰਮਾਂ ਸੰਦੜਾ ਖੇਤ, ਇਸ ਕਰਕੇ ਬੁਰੇ ਕਰਮ ਨਹੀਂ ਕਰਨੇ ਹਨ। ਮੈਨੂੰ ਹਜ਼ਾਰ ਸਾਲ ਦੀ ਸਜ਼ਾ ਹੋਈ, ਬੋਲੋ ਸਤਨਾਮ, ਤੈਨੂੰ ਹਜ਼ਾਰ ਸਾਲ ਜੂਨੀਆਂ ਦੇ ਵਿੱਚ ਭੁਗਤਣਾ ਪਊਗਾ, ਫਿਰਨਾ ਪਊਗਾ, ਬੋਲੋ ਸਤਨਾਮ। ਬਾਣੀ ਕਹਿੰਦੀ ਹੈ ਕਈ ਜਨਮ ਪਿਓ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵਿਰਕ ਜੋਇਓ, ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹਦੇ ਸੰਜਰੀਆ। ਕਹਿੰਦਾ ਮੇਰੀ ਆਤਮਾ ਡੜਿਆ ਉੱਠੀ, ਇੱਕ ਹਜ਼ਾਰ ਸਾਲ ਮੈਨੂੰ ਇੱਕ ਹਜ਼ਾਰ ਇਹੋ ਜਿਹੀਆਂ ਜੂਨੀਆਂ ਵਿੱਚ ਭਟਕਣਾ ਪਊਗਾ, ਫਿਰਨਾ ਪਊਗਾ, ਮੇਰਾ ਛੁਟਕਾਰਾ ਨਹੀਂ ਹੋ ਸਕਦਾ। ਕਹਿੰਦੇ ਨਹੀਂ, ਤੈਨੂੰ ਇਹ ਭੁਗਤਣਾ ਹੀ ਪਊਗਾ, ਬੋਲੋ ਸਤਨਾਮ, ਇਹ ਤੈਨੂੰ ਇਸ ਕਰਮਾਂ ਦਾ ਫਲ ਤੈਨੂੰ ਭੁਗਤਣਾ ਪਊਗਾ। ਗੁਰੂ ਰੋਕਦਾ, ਬਾਣੀ ਰੋਕਦੀ ਹੈ, ਸਤਸੰਗ ਰੋਕਦੀ ਹੈ, ਅਸੀਂ ਪਰਵਾਹ ਨਹੀਂ ਕਰਦੇ, ਬੋਲੋ ਸਤਨਾਮ। ਸਤਿਗੁਰੂ ਜੀ ਕਹਿੰਦੇ ਨੇ ਬਾਣੀ ਦੇ ਵਿੱਚ, ਨਾਰਿਆ ਚੇਤ ਪਾਪ 'ਤੇ ਡਰ ਰਹੇ, ਜਾਣ ਬੁੱਝ ਕੇ ਕਿਉਂ ਪਾਪ ਕਰਦਾ ਹੈ। ਜਿਹੜਾ ਕੋਈ ਅਚਨਚੇਤ, ਉਹ ਤੋਂ ਵੀ ਬਚਦਾ ਹੀ ਰਹੋ, ਅਚਨਚੇਤ ਹੋ ਜਾਂਦਾ ਕਈ ਵਾਰੀ, ਉਹਨਾਂ ਤੋਂ ਵੀ ਬਚ, ਬੋਲੋ ਸਤਨਾਮ, ਇਹੋ ਜਿਹੇ ਬੁਰੇ ਕਰਮ ਨਾ ਕਰ। ਇੱਕ ਹਜ਼ਾਰ ਸਾਲ ਤੈਨੂੰ ਇਹ ਭੁਗਤਣੀ ਪਊਗੀ ਸਜ਼ਾ। ਕਹਿੰਦਾ ਵੀ ਕੋਈ ਤਾਂ ਤਰੀਕਾ ਹੋ, ਕੋਈ ਜੁਗਤੀ ਹੋ, ਕੋਈ ਢੰਗ ਕੁਛ ਮੈਨੂੰ ਮੇਰਾ, ਮੈਂ ਹਜ਼ਾਰ ਸਾਲ ਭਟਕੂੰਗਾ, ਬੋਲੋ ਸਤਨਾਮ। ਕਈ ਜਨਮ ਪਿਓ ਕੀਟ ਪਤੰਗਾ, ਕਈ ਜਨਮ ਗਜਮੀਨ ਕਰਾਂ, ਕਈ ਜਨਮ ਪਿਓ ਕੀਟ ਪਤੰਗਾ, ਕਈ ਜਨਮ ਗਜਮੀਨ ਕਰਾਂਗਾ, ਚਰ ਪਿਓ ਦਰਸ਼ਨ ਦੇ ਕੇ। ਇਹ ਸਾਡਾ ਕੋਈ ਪਹਿਲਾ ਜਨਮ ਨਹੀਂ ਹੈ, ਬੋਲੋ ਸਤਨਾਮ। ਜੇ ਅਸੀਂ ਗੁਰੂ ਵਾਲੇ ਨਾ ਬਣੇ, ਮੁਕਤ ਨਾ ਹੋਏ, ਤਾਂ ਫਿਰ ਇਹ ਸਾਡਾ ਆਖਰੀ ਜਨਮ ਵੀ ਨਹੀਂ ਹੈ, ਬੋਲੋ ਸਤਨਾਮ। ਸੋ ਕਹਿੰਦਾ ਮੈਂ ਬਹੁਤ ਰੋਇਆ, ਮੈਂ ਬਹੁਤ ਬੇਨਤੀਆਂ ਕੀਤੀਆਂ ਵੀ ਕੋਈ ਤਾਂ ਢੰਗ ਹੋ, ਕੋਈ ਤਾਂ ਤਰੀਕਾ ਹੋਊਗਾ, ਬੋਲੋ ਸਤਨਾਮ। ਕਹਿੰਦੇ ਉਹਨਾਂ ਨੇ ਸੋਚ ਕੇ ਦੱਸਿਆ, ਰਾਜਨ ਇੱਕ ਢੰਗ ਹੈ, ਬੋਲੋ ਸਤਨਾਮ। ਕਹਿੰਦਾ ਸੱਚੀ ਦੱਸੋ, ਛੇਤੀ ਦੱਸੋ, ਇੱਕ ਤਰੀਕਾ ਹੈ, ਤੈਨੂੰ ਹਜ਼ਾਰ ਸਾਲ ਇਹ ਸਜ਼ਾ ਭੁਗਤਣੀ ਪਵੇਗੀ, ਪਰੰਤੂ ਇੱਕ ਤਰੀਕਾ ਹੈ, ਜੇ ਤੇਰੀ ਕੁੱਲ ਦੇ ਵਿੱਚ ਕੋਈ ਸਤਸੰਗ ਕਰਨ ਵਾਲਾ ਪੈਦਾ ਹੋ ਗਿਆ, ਬੋਲੋ ਸਤਨਾਮ। ਜੇ ਤੇਰੀ ਕੁੱਲ ਵਿੱਚ ਕੋਈ ਸਤਸੰਗ ਕਰਾਉਣ ਵਾਲਾ ਪੈਦਾ ਹੋ ਗਿਆ, ਬੋਲੋ ਸਤਨਾਮ। ਇੰਨੇ ਸਮੇਂ ਦੇ ਵਿੱਚ ਜੇ ਤੇਰੀ ਕੁੱਲ ਦੇ ਵਿੱਚ ਕੋਈ ਨਾਮ ਜਪਣ ਵਾਲਾ ਪੈਦਾ ਹੋ ਗਿਆ, ਜੇ ਤੇਰੀ ਕੁੱਲ ਵਿੱਚ ਕੋਈ ਭਗਤ ਪੈਦਾ ਹੋ ਗਿਆ, ਬੋਲੋ ਸਤਨਾਮ। ਜੇ ਤੇਰੀ ਕੁੱਲ ਵਿੱਚ ਕੋਈ ਰੱਬ ਦਾ ਪਿਆਰਾ ਪੈਦਾ ਹੋ ਗਿਆ, ਤਾਂ ਤੇਰਾ ਉਦੋਂ ਛੁਟਕਾਰਾ ਹੋ ਜਾਊਗਾ, ਬੋਲੋ ਸਤਨਾਮ।
ਯੁਗ ਮੈਂ ਕੀਰਤਨ ਪਰਦਾਨਾ ਗੁਰਮੁਖ ਜਪੀਏ ਲਾਏ ਧਿਆਨਾ ਕਲਯੁਗ ਮੈਂ ਕੀਰਤਨ ਪਰਦਾਨਾ ਗੁਰਮੁਖ ਜਪੀਏ ਲਾਏ ਧਿਆਨਾ ਕੋਲ ਤਾਰ ਹਰ ਦਰ ਗਏ ਪਤ ਸਿਉ ਜਾਏਂਦਾ ਬੋਲੋ ਸਤਨਾਮ ਆਪ ਤਰੈ ਸਗਲੇ ਕੁੱਲ ਤਾਰ ਕੁੱਲ ਵੀ ਤਰ ਜਾਂਦੀ ਹੈ ਬੋਲੋ ਹੇ ਰਾਜਨ ਜੇ ਤੇਰੀ ਕੁੱਲ ਵਿੱਚ ਕੋਈ ਭਗਤ ਪੈਦਾ ਹੋ ਗਿਆ ਨਾ ਜੇ ਤੇਰੀ ਕੁੱਲ ਵਿੱਚ ਕੋਈ ਸਤਸੰਗ ਕਰਨ ਵਾਲਾ ਪੈਦਾ ਹੋ ਗਿਆ ਜੇ ਸਤਸੰਗ ਕਰਾਉਣ ਵਾਲਾ ਵੀ ਪੈਦਾ ਹੋ ਗਿਆ ਬੋਲੋ ਸਤਨਾਮ ਤਾਂ ਤੇਰਾ ਛੁਟਕਾਰਾ ਹੋ ਜਾਊਗਾ ਬੋਲੋ ਸਤਨਾਮ ਕਹਿੰਦਾ ਫਿਰ ਮੈਨੂੰ ਕਿਵੇਂ ਪਤਾ ਚੱਲੂਗਾ ਮੈਨੂੰ ਕਿਵੇਂ ਪਤਾ ਚੱਲੂਗਾ ਵੀ ਮੇਰੀ ਕੁੱਲ ਦੇ ਵਿੱਚ ਕੋਈ ਭਗਤ ਹੋ ਗਿਆ ਹੈ ਮੇਰੀ ਕੁੱਲ ਦੇ ਵਿੱਚ ਕੋਈ ਸਤਸੰਗੀ ਪੈਦਾ ਹੋ ਗਿਆ ਹੈ ਕੋਈ ਸਾਡੇ ਪਰਿਵਾਰ ਵਿੱਚ ਕੋਈ ਰੱਬ ਦਾ ਨਾਂ ਲੈਣਾ ਵਾਲਾ ਪੈਦਾ ਹੋ ਜਾਏ ਨਾ ਅਸੀਂ ਤਾਂ ਪਿੱਛੇ ਹੀ ਪੈ ਜਾਂਦੇ ਹਾਂ ਬੋਲੋ ਸਤਨਾਮ ਮਰਿਆ ਤਾਂ ਯਾਰ ਲੈਣਗੇ ਚੰਗੇ ਪਾਸੇ ਜਾਂਦਾ ਨਹੀਂ ਯਾਰਦੇ ਬੋਲੋ ਸਤਨਾਮ ਮਾਣੀ ਕਹਿੰਦੀ ਹੈ ਕੁੱਲ ਕਹਦੀ ਹੈ ਜਿਸ ਕੁੱਲ ਵਿੱਚ ਕੋਈ ਹਰੀ ਦਾ ਸੇਵਕ ਹੀ ਨਹੀਂ ਪੈਦਾ ਹੋਇਆ ਸੋ ਕੁੱਲ ਢਾਕ ਪਲਾਸ ਸੋਈ ਕੁੱਲ ਭਲੀ ਜਾਂ ਕੁੱਲ ਹਰ ਕੋ ਦਾਸ ਜਿਸ ਕੁੱਲ ਵਿੱਚ ਹਰੀ ਦਾ ਕੋਈ ਦਾਸ ਹਰੀ ਦਾ ਜਨ ਹਰੀ ਦਾ ਸੇਵਕ ਪੈਦਾ ਹੋ ਜਾਏ ਨਹੀਂ ਤਾਂ ਕਹਿੰਦੇ ਜਿਵੇਂ ਆਹ ਦਰਖਤ ਜੰਮੇ ਹੋਏ ਨੇ ਢੱਕ ਭਲਾ ਬਸ ਆਈਂ ਸਮਝ ਲਓ ਕੁੱਲਾਂ ਬੋਲੋ ਸਤਨਾਮ ਜਿਸ ਕੁੱਲ ਵਿੱਚ ਕੋਈ ਸੂਰਮਾ ਕੋਈ ਭਗਤ ਦਾਨੀ ਕੋਈ ਹੋਇਆ ਹੀ ਨਹੀਂ ਬੋਲੋ ਸਤਨਾਮ ਕਹਿੰਦਾ ਫਿਰ ਮੈਨੂੰ ਕਿਵੇਂ ਪਤਾ ਚੱਲੂਗਾ ਕਹਿੰਦੇ ਇਹ ਬਖਸ਼ ਅਸੀਂ ਕਰਦੇ ਹਾਂ ਬੋਲੋ ਸਤਨਾਮ ਤੈਨੂੰ ਗਿਆਨ ਰਹੂਗਾ ਬੋਲੋ ਸਤਨਾਮ ਸਾਡੀ ਤਪੱਸਿਆ ਦਾ ਫਲ ਸਾਡੇ ਤਪੋਵਾਲ ਦਾ ਫਲ ਇਹ ਤੈਨੂੰ ਗਿਆਨ ਰਹੂਗਾ ਬੋਲੋ ਸਤਨਾਮ ਤੂੰ ਕਿਸੇ ਵੀ ਜੂਨ ਵਿੱਚ ਕਿਉਂ ਨਾ ਚੱਲਿਆ ਜਾਵੇਂ ਕਿਸੇ ਵੀ ਭਿਅੰਕਰ ਤੋਂ ਭਿਅੰਕਰ ਜੂਨ ਵਿੱਚ ਕਿਉਂ ਨਾ ਚੱਲਿਆ ਜਾਵੇਂ ਤੈਨੂੰ ਗਿਆਨ ਰਹੂਗਾ ਬੋਲੋ ਸਤਨਾਮ ਹੇ ਰਾਜਨ ਹੇ ਰਾਜਾ ਜਨਕ ਤੂੰ ਧਨ ਹੈ ਬੋਲੋ ਸਤਨਾਮ ਜੋ ਮੇਰੀ ਕੁੱਲੇ ਵੀ ਤੂੰ ਐਸਾ ਪ੍ਰਭੂ ਦਾ ਭਗਤ ਪੈਦਾ ਹੋ ਗਿਆ ਹੈ ਬੋਲੋ ਸਤਨਾਮ ਤੂੰ ਧਨ ਹੈ ਹੇ ਰਾਜਨ ਕਹਿੰਦੇ ਮੈਨੂੰ ਫਿਰ ਕਹਿ ਮੈਂ ਕਿਹੋ ਜਿਹੀ ਯੂਨੀ ਵਿੱਚ ਸਤਸੰਗ ਦੇ ਵਿੱਚ ਦੁਆਰਾ ਤੇਰਾ ਉਧਾਰ ਕਹਿੰਦਾ ਮੈਂ ਮੈਨੂੰ ਕਿਵੇਂ ਸਤਸੰਗ ਵਿੱਚ ਵੜਨ ਦੇ ਦੇਣਗੇ ਬੋਲੋ ਸਤਨਾਮ ਹੁਣ ਕੋਈ ਕੁੱਤਾ ਬਿੱਲਾ ਸੰਗਤ 'ਚ ਆ ਸਕਦਾ ਬੋਲੋ ਸਤਨਾਮ ਕੋਈ ਕੁੱਤਾ ਬਿੱਲਾ ਕੋਈ ਹੋਰ ਜੂਨ ਵਾਲਾ ਕੋਈ ਪਸ਼ੂ ਪੰਛੀ ਸਤਸੰਗ ਵਿੱਚ ਆਉਂਦਾ ਕਿਤੇ ਬੋਲੋ ਸਤਨਾਮ ਜੇ ਆ ਜਾਵੇ ਤਾਂ ਵੜਨ ਦੇ ਦੋਗੇ ਭਾਈ ਜੇ ਸਤਸੰਗ ਹੋ ਸਕਦੀ ਹੈ ਜੇ ਤੂੰ ਇਹ ਲਾਭ ਉਠਾ ਸਕਦਾ ਤੂੰ ਮਨੁੱਖਾ ਜਨਮ ਦੇ ਵਿੱਚ ਇਹ ਲਾਭ ਉਠਾ ਸਕਦਾ ਹੈ ਭਾਈ ਜੇ ਤੂੰ ਸਤਸੰਗ ਕਰ ਸਕਦਾ ਜੇ ਤੂੰ ਸਤਸੰਗ ਕਰਾ ਸਕਦਾ ਤੂੰ ਨਾਮ ਜਪ ਸਕਦਾ ਹਰੀ ਜਸ ਕੀਰਤਨ ਕਰ ਸਕਦਾ ਸੁਣ ਸਕਦਾ ਤੂੰ ਇਸ ਮਨੁੱਖਾ ਸਰੀਰ ਵਿੱਚ ਹੀ ਕਰ ਸਕਦਾ ਬੋਲੋ ਸਤਨਾਮ ਕਹਿੰਦਾ ਮੈਨੂੰ ਤਾਂ ਗਿਆਨ ਰਹੂਗਾ ਪਰੰਤੂ ਮੈਨੂੰ ਕਿਸੇ ਨੇ ਵੜਨ ਦੇਣਾ ਸੰਗਤ ਵਿੱਚ ਬੋਲੋ ਸਤਨਾਮ ਕਹਿੰਦੇ ਤੂੰ ਇਹ ਫਿਕਰ ਛੱਡ ਦੇ ਜਿਹੜੇ ਦਾ ਜਿਹੜਾ ਸਮੇਂ ਦਾ ਮਹਾਂਪੁਰਸ਼ ਹੋਊਗਾ ਉਹ ਆਪੇ ਸਭ ਕੁਝ ਸੰਭਾਲ ਲੂਗਾ ਬੋਲੋ ਜਿਹੜਾ ਸਮੇਂ ਦਾ ਮਹਾਂਪੁਰਸ਼ ਹੋਊਗਾ ਉਹ ਤੱਤਵ ਗਿਆਨੀ ਹੋਊਗਾ ਉਹ ਬ੍ਰਹਮ ਗਿਆਨੀ ਹੋਊਗਾ ਉਹ ਆਪਣੇ ਆਪ ਹੀ ਸਭ ਨੂੰ ਸ਼ਾਂਤ ਕਰ ਦੇਵੇਗਾ ਬੋਲੋ ਸਤਨਾਮ ਹੇ ਰਾਜਨ ਤੂੰ ਇਹ ਚਿੰਤਾ ਛੱਡ ਦੇ ਕਹਿੰਦਾ ਹੇ ਰਾਜਾ ਜਨਕ ਤੂੰ ਧਨ ਹੈ ਜੋ ਮੇਰੀ ਕੁੱਲ ਵਿੱਚ ਭਾਈ ਗੁਰਦਾਸ ਜੀ ਨੇ ਲਿਖਿਆ ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ ਤਨ ਤਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ
वाहेगुरु वाहेगुरु जाप लो वाहेगुरु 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 सिमरो वाहेगुरु वाहेगुरु सारे बोलो वाहेगुरु वाहेगुरु राजा जनक है जिन सिमरन की ओ बबेक एक कड़ी के सिमरन पापी तारे अनेक वाहिगुरु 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 जाप लो वाहिगुरु वाहिगुरु सिमरो वाहिगुरु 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 वाहेगुरु हे भाई तू क्यों नहीं विश्वास करदा तू प्रभु दे सिमरन ते प्रभु दे नाम ते शंका ना कर तू बाणी ते शंका ना कर तू गुरु ते शंका ना कर तू परमेश्वर दे नाम ते शंका ना कर बोलो सतनाम अजा मालको अंत काल नारायण सुध आई जागत को जो कीशर बांचत सागत छिन में बाई एक छिन दे अंदर एक बारी क्या है हे नारायण ओदी जमा दी फांसी कट्टी गई बोलो सतनाम राजे जन के 18 कुंड खाली करते भाई गुरदास जी लिख देने बोलो सतनाम विस्थार विच हुण जाण दा समा नहीं है तुसी बहुत भागां वाले हो सत्संग करन वाले सत्संग कराउण वाले जिन्हां ने तन मन धन दे नाल सेवा कीती है भागां वाले हो भाई सत्संग नूं अपना जीवन बनाओ ये जन्म वार वार नहीं मिलना ये वक्त वार वार नहीं मिलनी ये रातां सिर्फ सौण वास्ते नहीं हुंदियां बोलो सतनाम ये दिन सिर्फ खा पी के गप्पा शप्पा मारन वास्ते नहीं हुंदे ये जिंदगी सिर्फ टाइम पास करन वास्ते नहीं हुंदा ये समा तो भाई ये जीवन तो सफला करन वास्ते तैनू वक्त मिले तू मुक्ति दे दरवाजे च बैठा है बोलो सतनाम ये सत्संग ही है जो थानू तैनू सही रास्ता दिखाऊगी तू दुनिया नाल की सलाह करदा है तू मन नाल की सलाह करदा है तू गुरु नाल सलाह कर बोलो सतनाम गुरु तैनू सच्चा रास्ता दिखाऊगा बाणी तैनू सही रास्ता दसूगी बाणी तैनू जीवन का उद्देश सच समझाऊगी तो सच की है सत की है असत की है ये तैनू सत्संग दसूगी बोलो सतनाम जिहड़ा सत्संग विच आया ही नहीं दुनिया का ज्ञान किन्ना ही कट्ठा करी फिरदा होवे भाई उहनू सच्चा ज्ञान हासिल नहीं हुंदा बोलो सतनाम ये रबी ज्ञान तो गुरु तो सत्संग विचों ही प्राप्त होंदा है इस करके बहुत भागां वाले हो इस करके वह कहिंदा वे मैं हुण वैकुंठा नूं चलिया हाँ बोलो सतनाम हे राजन तू धन है तू मेरी कुल दा दीप है आष्टा वखर जी भी धन हन बोलो सतनाम हे राजन तू धन है तेरा गुरु धन है ये लोग भी धन हन बोलो सतनाम ये सत्संगी भी धन हन बोलो सतनाम सतसंगत मिले सो तरिया मेरे माधो जी संगत मिले सो तरिया मेरे माधो जी तरिया मेरे माधो जी संगत में
तरिया मेरे माधो दे। सारे बोलो सारे जपो भाई, सारिया बीबिया बोलो भाई, सारे भाई बोलो संगत बलिहारी बलिहार गुरां तो, बलिहारी बलिहार गुरां तो, बलिहारी बलिहार गुरां तो, बलिहारी बलिहार गुरां तो, संगत मेले सो माधो जे सत संगत मेले सो तरिया मेरे माधो जे। इस करके आपां सारे बहुत भागां वाले हाँ, अकाल पुरख की रहमत हुई है, शहर जगराओं इलाका निवासी संगतां नगरां दियां संगतां जिन्होंने इस महान कुंभ विच हिस्सा पाया, सेवा की है भाई, खुद भी आए हो दूजां नूं भी लै के आए हो, तो एक कण च नूं पा के दूजे कण च नूं नहीं कढ़ना। बोलो सतनाम, इहनूं भुलना नहीं है भाई। अज तो सत्संग नूं अपना जीवन बनाओ, गुरबाणी नूं अपना जीवन बनाओ, इस जन्म तो लाभ उठाओ भाई। बाणी कहिंदी आ भाई प्राप्त मानुख दे हुरिया, गोविंद मिलण की इह तेरी बरिया। घर विहार करो परंतु सत्संगत कदे ना छड्डो, बाणी कदे ना छड्डो भाई, गुरु दा लड़ कदे ना छड्डो, चार पदार्थ देण वाली सेवा कदे ना छड्डो। बोलो सतनाम, भागां वाले हो जिदे पूर्वले जन्म दे कर्म माड़े सत्संग दे विच नहीं आ सकदा, भुल के जे किते आ जावे तां टिके कदे नहीं बह सकदा। चंगे भाग हन भाई, सत्संगत मिल रही है माधो जैसे माधव मखीरा, इस जन्म तो लाभ उठाओ, नगोरे ना रहो, गुरु वाले बनो भाई। जो अजे तक भी गुरु वाले नहीं बने, आने वाली विसाखी पंजे प्यारे अमर दी दात बख्शणगे, गुरु ग्रंथ साहिब महाराज दे लड़ लैणगे लाउणगे। इन्हीं गल्लां दे नाल मैं गुरु ग्रंथ साहिब महाराज नूं किसनूं नहीं तो बिना किसे नूं नहीं मानदा, तैनूं भाई मनाउंदा कौण है। बोलो सतनाम, गलत यही चलदी है, गुरु ग्रंथ साहिब महाराज दे चरनी लगो। बाकी नशे जड़े हन भाई, बंदा शराब नहीं पींदा, ये शराब ही बंदे नूं पी जांदी है। बोलो सतनाम, इस करके इह तों बचो, नशियां तों बचो, भरूण हत्या कदे ना करो, लड़कियां नूं कदे ना मारो, लड़कियां नूं पेटां विच कदे नहीं मारना है भाई। नशे नहीं खाने, नशे जीवन नूं बर्बाद करदे हन, नशा लाउणा है तां प्रभु दे नाम दा लाओ। बोलो सतनाम, तुसीं सत्संग तों बिना ना सको, तुसीं बाणी तों बिना रह ना सको, तुसीं सेवा तों बिना रह ना सको, इहो जिहा नशा लाओ। बोलो सतनाम, झूठे नशियां चों निकलो, केस जिहड़े हन इह गुरु दी मोहर है भाई, केसां दी बेअदबी ना करो, गुरु वाले बन के फिर गुरु ते बेमुख नहीं होना है। जे कोई भुल चुक कीतियां तां माफ़ करा लो, बख्शा लो, सतगुरु बख्शनहार है। बोलो सतनाम, इस जन्म दे विच सानूं गुनाह करन वास्ते समां नहीं मिलिया है, ये पाप कमाउण वास्ते जन्म नहीं मिलिया, ये तां बख्शाउण वास्ते मिलिया भाई, ये जन्म तां बख्शाउण वास्ते मिलिया। बोलो सतनाम, जन्मां जन्मांतरां दे बख्शाउण वास्ते मिलिया है। आओ हुण वक्त साडे कोल है, ये जन्म भी साडे कोल है, ये समां भी साडे कोल है,
ਪਰੰਤੂ ਉਹ ਸਮਾਂ ਆ ਜਾਵੇ ਜਦੋਂ ਇਹ ਵਕਤ ਇਹ ਸਮਾਂ ਜਨਮ ਸਾਡੇ ਹੱਥੋਂ ਨਿਕਲ ਜਾਵੇ, ਸਾਡੇ ਕੋਲ ਸਿਰਫ ਪਛਤਾਵਾ ਹੀ ਰਹਿ ਜਾਵੇ, ਉਹ ਤੋਂ ਪਹਿਲਾਂ ਇਸ ਜੀਵਨ ਤੋਂ ਲਾਭ ਉਠਾ ਲਓ। ਜਦੋਂ ਤੁਸੀਂ ਖੁਦ ਸੋਟੀ ਦੇ ਸਹਾਰੇ ਹੋਗੇ ਫਿਰ ਤੁਸੀਂ ਕਿਆ ਸੇਵਾ ਕਰੋਗੇ? ਬੋਲੋ ਸਤਨਾਮ। ਜਦੋਂ ਤੁਹਾਡੇ ਨੇਤਰਾਂ ਦੀ ਜੋਤ ਹੀ ਜਵਾਬ ਦੇਗੀ, ਸਾਹਮਣੇ ਖੜ੍ਹਾ ਬੰਦਾ ਨਹੀਂ ਪਹਿਚਾਣਿਆ ਜਾਂਦਾ, ਫਿਰ ਤੁਸੀਂ ਗੁਰੂ ਦਾ ਦਰਸ਼ਨ ਕਿਵੇਂ ਕਰੋਗੇ? ਬੋਲੋ ਸਤਨਾਮ। ਜਦੋਂ ਤੁਹਾਡੇ ਕੰਨੇ ਸੁਣਨ ਤੋਂ ਰਹਿ ਗਏ ਫਿਰ ਤੁਸੀਂ ਗੁਰੂ ਜਸ ਕਿਵੇਂ ਸੁਣੋਗੇ? ਬੋਲੋ ਸਤਨਾਮ। ਜਦੋਂ ਤੂੰ ਖੁਦ ਸੋਟੀ ਦੇ ਸਹਾਰੇ ਹੋ ਗਿਆ ਫਿਰ ਤੂੰ ਸੰਗਤ ਦੀ ਸੇਵਾ ਕਿਵੇਂ ਕਰੇਗਾ? ਬੋਲੋ ਸਤਨਾਮ। ਜਦੋਂ ਤੂੰ ਕਹੇਗਾ ਰਾਮ ਨਿਕਲੂਗਾ ਨਾਮ, ਫਿਰ ਤੂੰ ਕਿਆ ਸਿਮਰਨ ਕਰੂੰਗਾ? ਬੋਲੋ ਸਤਨਾਮ। ਭਾਵੇਂ ਪਰੰਤੂ ਜੇ ਤੂੰ ਜੀਵਨ ਦੇ ਅਖੀਰ 'ਤੇ ਵੀ ਹੈ ਭਾਈ, ਫਿਰ ਤੂੰ ਇਹ ਨਾ ਕਹਿਣ ਬਸ ਜ਼ਿੰਦਗੀ ਨਿਕਲ ਗਈ। ਨਹੀਂ, ਜੇ ਤੇਰੇ ਕੋਲ ਇੱਕ ਸਵਾਸ ਵੀ ਬਾਕੀ ਹੈ ਤਾਂ ਵੀ ਤੂੰ ਲਾਭ ਉਠਾ ਲੈ। ਬੋਲੋ ਸਤਨਾਮ। ਸੁਣਿਆ ਸੀ ਨਾ, ਅੰਤ ਸਮੇਂ ਹੀ ਅਜਾ ਮਲ ਨੇ ਪੂਰ ਸਾਧ ਸੰਗਤ ਨਾਰਾਇਣ ਕਿਹਾ ਤਾਂ ਉਹ ਮੁਕਤ ਹੋ ਗਿਆ। ਬੋਲੋ ਸਤਨਾਮ। ਨਾਮ ਜਪਣ ਦੀ ਉਮਰ ਬਚਪਨ ਕੈਸੀ ਹੁੰਦੀ ਹੈ? ਜੇ ਬਚਪਨ ਨਿਕਲ ਗਿਆ ਤਾਂ ਜਵਾਨੀ ਸੰਭਾਲ ਲੈ, ਜੇ ਜਵਾਨੀ ਨਿਕਲ ਗਈ ਤਾਂ ਤੂੰ ਬੁਢਾਪਾ ਹੀ ਸੰਭਾਲ ਲੈ। ਬੋਲੋ ਸਤਨਾਮ। ਜੇ ਤੇਰੇ ਕੋਲ ਬੁਢਾਪਾ ਵੀ ਨਿਕਲ ਗਿਆ, ਤੇਰੇ ਕੋਲ ਅੰਤ ਸਮਾਂ ਹੀ ਆ, ਤਾਂ ਤੂੰ ਅੰਤ ਸਮਾਂ ਹੀ ਸੰਭਾਲ ਲੈ। ਬੋਲੋ ਸਤਨਾਮ। ਹੇ ਭਾਈ, ਇੱਕ ਕੰਨ 'ਚ ਨੂੰ ਪਾ ਕੇ ਦੂਜੇ ਕੰਨ 'ਚ ਨੂੰ ਨਾ ਕੱਢੋ। ਬਾਣੀ 'ਤੇ ਵਿਸ਼ਵਾਸ ਕਰੋ, ਗੁਰੂ 'ਤੇ ਭਰੋਸਾ ਕਰੋ, ਨਸ਼ਿਆਂ ਤੋਂ ਬਚੋ, ਦੂਸਰਿਆਂ ਨੂੰ ਦੁੱਖ ਨਾ ਦਿਓ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਹ, ਗੁਰੂ ਕੀ ਰਹਿਤ ਰੱਖੋ ਭਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਗਤ ਗੁਰੂ ਕਰੋੜਾਂ ਬ੍ਰਹਿਮੰਡਾਂ ਦੇ ਮਾਲਕ, ਸੁਣਿਆ ਸੀ ਕੱਲ ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ ਸਭ ਮੈਂ ਰਹਿਆ ਸਮਾਏ। ਗੁਰੂ ਦੇ ਚਰਨੀ ਲੱਗ ਕੇ ਆਪਣੇ ਜੀਵਨ ਨੂੰ ਸਵਾਰ ਲੈ। ਬਾਕੀ ਸਾਧ ਸੰਗਤ, ਜੇ ਤੂੰ ਹਿੰਦੂ ਘਰਾਣੇ 'ਚ ਜਨਮਿਆ ਹੈ ਤਾਂ ਸੱਚਾ ਹਿੰਦੂ ਬਣ ਜਾ, ਜੇ ਤੂੰ ਮੁਸਲਮਾਨ ਘਰਾਣੇ 'ਚ ਜਨਮੇ ਤਾਂ ਸੱਚਾ ਮੁਸਲਮਾਨ ਬਣ ਜਾ, ਜੇ ਤੂੰ ਸਿੱਖ ਘਰਾਣੇ 'ਚ ਜਨਮੇ ਤਾਂ ਸੱਚਾ ਸਿੱਖ ਬਣ ਜਾ। ਬੋਲੋ ਸਤਨਾਮ। ਜੇ ਤੂੰ ਈਸਾਈ ਘਰਾਣੇ 'ਚ ਜਨਮੇ ਤਾਂ ਸੱਚਾ ਈਸਾਈ ਬਣ ਜਾ। ਗੁਰਬਾਣੀ ਕਹਿੰਦੀ ਆ, ਵੱਲ ਅੱਲਹਿ ਨੂਰੁ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਬੰਦੇ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅਲਾਹੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੁਰੂ ਨਾਨਕ ਦੇ ਘਰ ਦਾ ਵਿਧਾਨ ਹੈ, ਭੁੱਲਾਂ ਦੀ ਮੁਆਫ਼ੀ ਬਖਸ਼ੋ। ਇੰਨਾ ਕੁਛ ਬੋਲਦਿਆਂ ਭਾਈ ਕੋਈ ਅੱਖਰ ਬਾਣੀ ਤੋਂ ਬਾਹਰ ਹੋਵੇ, ਗੁਰਮਤ ਤੋਂ ਬਾਹਰ ਹੋਵੇ, ਉਸ ਨੂੰ ਭੁੱਲ ਜਾਓ, ਬਾਕੀ ਗ੍ਰਹਿਣ ਕਰੋ, ਭੁੱਲਾਂ ਦੀ ਮੁਆਫ਼ੀ ਬਖਸ਼ੋ ਅਤੇ ਆਖਰੀ ਲਾਈਨ ਪੜ੍ਹੋ, ਫਿਰ ਅਨੰਦ ਸਾਹਿਬ ਦੇ ਵਿੱਚ ਬੋਲੋ। ਸੋ ਆਪਣੀ ਜ਼ਬਾਨ ਨੂੰ ਰਸਨਾ ਨੂੰ ਪਵਿੱਤਰ ਕਰੋ ਭਾਈ। ਦਾਸ ਦੇ ਕਿਸੇ ਨੇ ਪੈਰਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹੈ, ਮੱਥਾ ਟੇਕੋ, ਚਰਨ ਪਰਸੋ ਗੁਰੂ ਦੇ। ਬੋਲੋ ਸਤਨਾਮ। ਪਰਸੋ ਹੀ ਨਾ, ਆਪਣੇ ਹਿਰਦੇ 'ਚ ਹੀ ਵਸਾ ਲਓ। ਬੋਲੋ ਸਤਨਾਮ। ਹਿਰਦੇ 'ਚ ਪੂਜਾ ਕਰੋ, ਹੁੰਦੀ ਹੈ ਪੂਜਾ? ਹਾਂ ਹੁੰਦੀ ਹੈ ਭਾਈ। ਗੁਰੂ ਦੇ ਚਰਨ ਕੀ ਹਨ ਭਾਈ? ਗੁਰੂ ਦਾ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਵੀ ਸਾਸ ਗੁਰੂ ਦੇ ਚਰਨ ਹਿਰਦੇ 'ਚ ਵਸਾਉਣੇ ਨੇ। ਬੋਲੋ ਸਤਨਾਮ। ਤੁਸੀਂ ਇਹੋ ਜਿਹਾ ਗੁਰੂ ਨਾਲ ਪਿਆਰ ਕਰੋ, ਗੁਰੂ ਦੇ ਨਾਮ ਨਾਲ, ਗੁਰੂ ਦੇ ਚਰਨਾਂ ਨਾਲ ਪਿਆਰ ਕਰੋ, ਅਤੇ ਸਾਸ ਗੁਰੂ ਨੂੰ, ਗੁਰੂ ਦੇ ਚਰਨਾਂ ਨੂੰ, ਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਹੀ ਵਸਾ ਲਓ। ਬੋਲੋ ਸਤਨਾਮ। ਜੇ ਤੁਹਾਨੂੰ ਸਾਸ ਸੰਗਤ ਦਾਸਾਂ ਦੇ ਵਿੱਚ ਕੋਈ ਚੰਗਾ ਲੱਗਦਾ ਹੈ ਜਾਂ ਲੱਗਿਆ ਹੈ, ਇਹ ਸਭ ਗੁਰੂ ਦਾ ਹੈ। ਬੋਲੋ ਸਤਨਾਮ। ਜੋ ਵੀ ਚੰਗਿਆਈ ਹੈ ਸਭ ਗੁਰੂ ਦੀ ਹੈ। ਬੋਲੋ ਸਤਨਾਮ। ਜੋ ਬਖਸ਼ਿਸ਼ ਹੈ ਗੁਰੂ ਦੀ ਹੈ, ਜੋ ਵੀ ਅੱਛਾ ਹੈ ਸਭ ਗੁਰੂ ਦਾ ਹੈ। ਇਸ ਕਰਕੇ ਗੁਰੂ ਦੇ ਚਰਨੀ ਲੱਗੋ, ਆਪਣੇ ਜੀਵਨ ਨੂੰ ਸਫਲਾ ਕਰੋ, ਭੁੱਲਾਂ ਦੀ ਮਾਫ਼ੀ ਬਖਸ਼ੋ।